الحمد لله رب العالمين والصلاة والسلام على سيد الرسل وخاتم الأنبياء जज़ाकअल्लाह भाई तमाम हज़रात तशरीफ़ रखे जो खड़े हैं
بھائی میں یہ گزارش کر رہا تھا کہ اب ماشاءاللہ قائدین جمعیت اسٹیج پہ جلوہ افروز ہیں. میں یہ تو نہیں کہتا کہ میں حائل ہونا نہیں چاہتا, حائل کو میں ہو چکا ہوں. تو اب آپ حضرات تھوڑی سی مہربانی فرما لیں کہ ساتھ ساتھ قائدین کی زیارت بھی فرمائیں اور ساتھ اللہ کا ذکر کریں, سب کہہ دیں سبحان اللہ. جتنی تعداد ہے اس حساب سے بھی جہاں تک آواز نہیں پہنچی ایک بار پھر ثواب کے لیے سے کہہ دیں سبحان اللہ. اب مہربانی کر کے مختصر توجہ اگر آپ میری طرف کر لیں تو انشاءاللہ میں اپنی حاضری لگوانا ہے, میرا مقصود ہے. آپ حضرات کے سامنے آج پہلی مرتبہ بھائیان آرام سے یار ملک پاکستان کے عظیم دینی ادارے مخزن العلوم کے اندر آج اللہ کی توفیق سے آپ کی زیارت اور آپ سے مختصر گفتگو کا شرف حاصل ہو رہا ہے. یہ پہلے دو اللہ پاک میرا اور آپ کا یہاں آنا اپنی بارگاہ میں قبول فرمائے. دوستو میرے بڑوں کا آپ کو بخوبی تعارف ہے, میں ان کی طرح ثواب کے لیے سے جہاں بھی جاتا ہوں دو باتیں عرض کرتا ہوں جو میں نے پہلے کر بھی لی ہیں اور ایک بار پھر ثواب کے لیے سے کہہ دیتے ہیں کہ نبی پاک صلی اللہ علیہ وسلم کا نام آئے تو سارے کیا کہیں گے. بولے بولے بھائی صلی اللہ علیہ وسلم, اور انشاءاللہ اللہ اس بات کی سمجھ آئے تو پھر کیا کہیں گے, سارے کہہ دو سبحان اللہ. اب یہ جو اسٹیج ہے یہاں پہ تو بتانے کی ضرورت ہی نہیں ہے, یہاں سے ہی تو یہ اللہ کا ذکر جاری ہوا تھا کہ سب کہہ دو سبحان اللہ. میرے معزز سامعین دنیا کے اندر دین کا کام کرنے والے بڑے لوگ موجود ہیں, لیکن ہم اگر تاریخ اسلام کا مطالعہ کریں تو ہمارے سامنے یہ بات کھل کے آتی ہے کہ اتنی مشکلات, اتنے کانٹے, اتنی پابندیاں, اتنی پشیمانیاں دنیا کا کام کرنے والے کے سامنے نہیں آتی جتنی پریشانیاں اور مسائل کا سامنا دین کی خدمت کرنے والوں کو کرنا پڑتا ہے. تو یہ جو حضرات بیٹھے ہیں یقیناً یہ نئے نئے علماء ہیں, تو ان کو بھی یہ سوچ لینا چاہیے کہ یہاں تک تو منزل ختم ہو گئی ہے, باقی نیا سفر شروع ہو رہا ہے, اس کے لیے تیاری کرنی چاہیے. ان کو بھی مبارکباد, اساتذہ احترام کو بھی, اس ادارے کو بھی. میرے مجلس سامنے اس دنیا کے اندر دین کی جو سب سے بڑی خدمت ہے, بار بار مجھے پیغام مل رہا ہے پنجابی میں بات کریں, ہم اسٹیج پہ جو علماء ہیں وہ کیسے سمجھیں گے, اسٹیج کیا ہے خواجہ صاحب کیا ہے بھائی, آپ پنجابی سمجھتے ہیں بولو بھائی, جو سمجھتے ہیں اور سبحان اللہ جزاک اللہ. چلو تھوڑی دیر پنجابی کر لیں, میں گزارش یہ کر رہا ہوں کہ اتنی پریشانیاں, اتنے مسائل, اتنے آلام دنیا کا کام کرنے والے کے سامنے نہیں ہوتے جتنا کم, جتنی پریشانیاں, جتنے مسائل باطل کے سامنے کلمہ حق کہنے والے کے سامنے آتے ہیں. اور الحمدللہ سانو فخر ہے کہ ساڈا مسلمانوں کے وچوں خاص اس طبقے نال تعلق ہے کہ جنہوں کے سامنے ہاتھ کڑی آوے, بیڑی آوے, سولی آوے, کانٹے آ جان, اس سخت رستے سے چل کے اسی پریشان نہیں ہوئے بلکہ کانٹے پہ چل کے کلمہ عبادت کہہ کے اعلان کیتا ہے کہ پروردگار جان جان دیے تے چلے
ਸਾਨੂੰ ਦੀਨੀ ਇਦਾਰੇ ਦੇ ਰਹੇ ਇਹ ਸਾਡੀ ਤਰਬੀਅਤ ਇਦਾਰੇ ਕਰਦੇ ਨੇ ਮੇਰੇ ਮਨ ਵਿੱਚ ਸਾ ਨਹੀਂ ਮੈਂ ਅਗਰ ਇਨ ਕਮਾਂ ਤੇ ਬੇਜਾ ਨਹੀਂ ਹੋਏਗਾ ਇਸ ਦੁਨੀਆ ਦੇ ਅੰਦਰ ਜਿੰਨੇ ਵੀ ਦੀਨ ਦਾ ਕੰਮ ਕੀਤਾ ਉਹਦੇ ਸਾਹਮਣੇ ਮਸਾਇਦ ਆਏ ਨੇ ਲੇਕਿਨ ਆਓ ਮੈਂ ਤੁਹਾਨੂੰ ਇੱਕ ਐਸੀ ਹਸਤੀ ਦਿਖਾਵਾਂ ਕਿ ਜਿਹਨੇ ਐਸੇ ਅੰਦਾਜ਼ ਵਿੱਚ ਅੱਲਾ ਦੀ ਵਹਦਤ ਦਾ ਐਲਾਨ ਕੀਤਾ ਕਿ ਮੇਰੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਆਪ ਨੇ ਭਰੀ ਮਹਿਫਲ ਵਿੱਚ ਅੱਲਾ ਦਾ ਨਾਮ ਲਿਆ ਲੋਕਾਂ ਪੱਥਰ ਮਾਰੇ ਮਸਾਇਬ ਆਏ ਕਾਂਟੇ ਵਿਛਾਏ ਮੇਰੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਤੇ ਜ਼ੁਲਮ ਔਰ ਸਿਤਮ ਦੇ ਪਹਾੜ ਗਰਮ ਕਰ ਦਿੱਤੇ ਲੇਕਿਨ ਇੱਕ ਕਮਾਲ ਮੁਸਤਫਾ ਹੈ ਅੱਲਾ ਕਹਿੰਦੇ ਨੇ ਮੇਰੇ ਮਹਬੂਬ ਇੱਕ ਪੱਥਰ ਮਾਰ ਮਾਰ ਕੇ ਥੱਕ ਜਾਣਗੇ ਅਸਾਂ ਤੇਰੇ ਕਦਮਾਂ ਦੇ ਅੰਦਰ ਤੇਰੀ ਸ਼ਿਰਕ ਦੇ ਅੰਦਰ ਤੇਰੇ ਕਿਰਦਾਰ ਦੇ ਅੰਦਰ ਇਤਨਾ ਹੌਸਲਾ ਰੱਖ ਦਿੱਤਾ ਹੈ ਤੈਨੂੰ ਮਾਰਨ ਵਾਲੇ ਹਾਰ ਜਾਣਗੇ ਤੇਰਾ ਸਬਰ ਜਿੱਤ ਜਾਏਗਾ ਔਰ ਫਿਰ ਜਦੋਂ ਮੇਰੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਆਪ ਇਹਨ ਕਰਕੇ ਆਪਣੇ ਘਰੋਂ ਬਾਹਰ ਨਿਕਲੇ ਵਕਤ ਥੋੜਾ ਹੈ ਉਲਮਾ ਮੌਜੂਦ ਨੇ ਮੈਂ ਸਿਰਫ ਪਾਦਰੀ ਲਗਵਾ ਰਿਹਾ ਹਜ਼ੂਰ ਘਰੋਂ ਬਾਹਰ ਨਿਕਲੇ ਅੱਲਾ ਫਰਮਾਉਂਦੇ ਨੇ ਸੋਨੇ ਅੰਦਰ ਆਏ ਨਾਲ ਗੱਲ ਕਰ ਤੇ ਮੇਰੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਇਹਨ ਕਰਕੇ ਮੱਕੇ ਦੇ ਵਿਚੋਂ ਕੇ ਚਾਵੇ ਆ ਕੇ ਖੜੇ ਹੋ ਗਏ ਤੇ ਮੇਰਾ ਜੁਮਲਾ ਮੈਨੂੰ ਇਹ ਲੱਗਦਾ ਹਜ਼ੂਰ ਫਰਮਾਉਂਦੇ ਨੇ ਪਰਵਰਦੀਗਾਰ ਮੈਂ ਆ ਕੇ ਗਿਆ ਹੁਣ ਗੱਲ ਸ਼ੁਰੂ ਕਿੱਥੋਂ ਕਰਾਂ ਮਖਜ਼ਰ ਉਲੂਮ ਤੇ ਗਯੂਰ ਦੋਸਤੋ ਇੱਕ ਵਾਰੀ ਐਡਵਾਂਸ ਸੁਭਾਨ ਅੱਲਾਹ ਆਖੋ ਤੇ ਮੈਂ ਜੁਮਲਾ ਦੇ ਯਾ ਅੱਲਾ ਮੈਂ ਆ ਗਿਆ ਮੈਂ ਗੱਲ ਸ਼ੁਰੂ ਕਿੱਥੋਂ ਕਰਾਂ ਅੱਲਾ ਫਰਮਾਉਂਦੇ ਨੇ ਸੋਹਣਿਆ ਮੈਂ ਕੁਰਾਨ ਅਜਲਾ ਤੋਂ ਸਵਾਲ ਕੇ ਰੱਖਿਆ ਹੋਇਆ ਹੈ ਅੱਜ ਜੋ ਬਚਨ ਆ ਗਿਆ ਹੈ ਕੁਰਾਨ ਦੀ ਜਲਵਾਰ ਪੂਰੀ ਦੁਨੀਆ ਤੇ ਜਾਣੀ ਚਾਹੀਦੀ ਹੈ ਮੈਂ ਆਪਣਾ ਕਲਾਮ ਦੇ ਰਿਹਾ ਅੱਜ ਦੁਨੀਆ ਨੂੰ ਪਤਾ ਚੱਲ ਜਾਏਗਾ ਕਲਾਮ ਖੁਦਾ ਦਾ ਹੋਏਗਾ ਜ਼ੁਬਾਨ ਮੁਸਤਫਾ ਦੀ ਹੋਏਗੀ ਤੇ ਮੇਰੇ ਮਹਬੂਬ ਨੇ ਕੁਰਾਨ ਪੜ੍ਹਿਆ ਅੱਜ ਮਖਜ਼ਰ ਵਿੱਚ ਵੀ ਮੌਜੂਦ ਹੈ ਮੈਂ ਕਿਹਾ ਯਾ ਅੱਲਾ ਇਹ ਕੀ ਹੋ ਰਿਹਾ ਅੱਲਾ ਫਰਮਾਉਂਦੇ ਨੇ ਸੋਹਣਿਆ ਤੂੰ ਕੁਰਾਨ ਪੜ੍ਹ ਮੱਕੇ ਦੇ ਚੌਕ ਵਿੱਚ ਖਲੋ ਕੇ ਇਹਦਾ ਆਗਾਜ਼ ਕਰ ਮਖਜ਼ਰ ਉਲੂਮ ਖਾਨਪੁਰ ਦੀ ਵਾਦੀ ਦੇ ਅੰਦਰ ਆਪਣੇ ਕੁਰਾਨ ਨੂੰ ਪਹੁੰਚਾ ਕੇ ਰੱਖ ਦੇਣਾ ਮੈਂ ਅੱਲਾ ਦਾ ਆਓ ਫਿਰ ਇਸੇ ਕੁਰਾਨ ਤੋਂ ਮੈਂ ਆਪਣੇ ਅੰਦਾਜ਼ ਵਿੱਚ ਗੱਲ ਦਾ ਆਗਾਜ਼ ਕਰਨਾ ਵੇਖੋ ਕੁਰਾਨ ਕੀ ਕਹਿੰਦਾ ਇਲਾਹੁ ਆਲਮੀਨ ਨੇ ਇਲਾਮ ਫਰਮਾਇਆ ਤੁਸੀਂ ਤੇ ਕਹਿੰਦੇ ਹੋ ਅਸੀਂ ਬੱਟੂ ਸਾਹਿਬ ਨੂੰ ਸੁਣਦੇ ਰਹੇ ਹਾਂ ਸੁਭਾਨ ਅੱਲਾਹ ਬੜੀਦਾਰ ਇਹ ਤਰ੍ਹਾਂ ਰੱਖਿਆ ਰਹਾ ਸੁਭਾਨ ਅੱਲਾਹ ਬੁਲੰਦ ਆਵਾਜ਼ ਨਾਲ ਸੁਭਾਨ ਅੱਲਾਹ ਇਲਾਹੁ ਆਲਮੀਨ ਨੇ ਇਲਾਮ ਫਰਮਾਇਆ ਅੱਲਾਹ ਫਰਮਾਉਂਦੇ ਨੇ ਮੇਰੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਅਸਾਂ ਇਸ ਕਾਇਨਾਤ ਦੇ ਅੰਦਰ 1,24,000 ਨਬੀ ਦੁਨੀਆ ਵੱਲ ਭੇਜੇ ਨੇ ਤੇ ਮੇਰਿਆ ਸੋਹਣਿਆ ਤੇਰੇ ਤੋਂ ਕਬਲ ਜਿੰਨੇ ਵੀ ਨਬੀ ਆਏ ਨੇ ਉਹਨਾਂ ਆ ਕੇ ਲੋਕਾਂ ਨੂੰ ਮੇਰੇ ਵੱਲ ਬੁਲਾਇਆ ਕਿਸੇ ਨਬੀ ਨੂੰ ਜ਼ਿੰਦਗੀ 950 ਸਾਲ ਮਿਲੀ ਉਹਨੇ ਸਾਰੀ ਜ਼ਿੰਦਗੀ ਮੇਰੀ ਵਹਦਤ ਦਾ ਐਲਾਨ ਕੀਤਾ ਕਿਸੇ ਮੇਰੇ ਮਹਬੂਬ ਨੇ ਜਦੋਂ ਮੇਰਾ ਨਾਮ ਲਿਆ ਤੇ ਬਾਦਲ ਵੀ ਨਾਲ ਨਾਲ ਚੱਲਦਾ ਰਿਹਾ ਮੇਰਿਆ ਸੋਹਣਿਆ ਵੇਖ ਕੇ ਸਹੀ ਨਾ ਕਿ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਆਪ ਖੜੇ ਨੇ ਤੇ ਆਪਣੀ ਕੌਮ ਨਾਲ ਮੁਖਾਤਮ ਨੇ ਤੇ ਸਭ ਤੋਂ ਪਹਿਲਾਂ ਅੱਲਾ ਦੀ ਵਹਦਤ ਦਾ ਆਵਾਜ਼ ਇਸ ਅੰਦਾਜ਼ ਚ ਕਰ ਦਿੱਤਾ ਹਜ਼ਰਤ ਇਬਰਾਹੀਮ ਫਰਮਾਉਂਦੇ ਨੇ ਉਹ ਮੇਰੀ ਕੌਮ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ ਵਾਂ ਮੈਨੂੰ ਜ਼ਰਾ ਇਹ ਦੱਸੋ ਨਾ ਉਸ ਰੱਬ ਦਾ ਦਰ ਛੱਡ ਕੇ ਕਿ ਜਿਹਨੇ ਤੁਹਾਨੂੰ ਅੱਖਾਂ ਦਿੱਤੀਆਂ ਨੇ ਉਸ ਰੱਬ ਦਾ ਦਰ ਛੱਡ ਕੇ ਜਿਹਨੇ ਤੁਹਾਨੂੰ ਪੈਰ ਦਿੱਤੇ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਇੱਡਾ ਸੋਹਣਾ ਵਜੂਦ ਦਿੱਤਾ ਹੈ ਤੇ ਤੁਸੀਂ ਉਹਦਾ ਦਰ ਛੱਡ ਕੇ ਕਦੀ ਬੁੱਤਾਂ ਦੇ ਸਾਹਮਣੇ ਕਦੀ ਕਬਰਾਂ ਦੇ ਸਾਹਮਣੇ ਕਦੀ ਜਨਾਬੇ ਵਾਲਾ ਚੰਨ ਦੀ ਪੂਜਾ ਕਦੀ ਸੂਰਜ ਦੀ ਪਰਸਤਸ਼ ਕਦੀ ਆਸਮਾਨ ਦੀ ਪੂਜਾ ਕਦੀ ਜ਼ਮੀਨ ਦੀ ਪੂਜਾ ਕਿਉਂ ਇੱਕ ਦਰ ਇੱਕ ਰੱਬ ਦੇ ਦਰ ਤੇ ਨਹੀਂ ਪਏ ਆਉਂਦੇ ਤੇ ਇਹਨਾਂ ਲੋਕਾਂ ਨੇ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਆਪ ਨੂੰ ਗੁਸਤਾਖ ਕਹਿ ਦਿੱਤਾ ਮਾਜ਼ ਅੱਲਾ ਤੇ ਗੁਸਤਾਖ ਕਹਿ ਕੇ ਕਹਿੰਦੇ ਨੇ ਇਬਰਾਹੀਮ ਤੂੰ ਸਾਡੇ ਆਪ ਪੁੱਤਾਂ ਨੂੰ ਨਹੀਂ ਮੰਨ
ਮੰਨਦਾ ਤੂੰ ਸਾਡੇ ਬਜ਼ੁਰਗਾਂ ਦਾ ਇਤਰਾਮ ਨਹੀਂ ਕਰਦਾ ਹੁਣ ਅਸੀਂ ਤੈਨੂੰ ਸਜ਼ਾ ਦੇਵਾਂਗੇ ਕਿਹੜੀ ਸਜ਼ਾ ਦਿਓਗੇ ਤੇ ਕਹਿਣ ਲੱਗੇ ਜਨਾਬ ਅਸੀਂ ਅੱਗ ਜਲਾਵਾਂਗੇ ਅੱਗ ਜਲਾ ਕੇ ਤੁਹਾਨੂੰ ਇਸ ਅੱਗ ਦੇ ਵਿੱਚ ਸੁੱਟ ਦਿਆਂਗੇ ਤੇ ਖਾਨਪੁਰ ਦੇ ਰਹਿਣ ਵਾਲਿਆ ਜੇ ਤਨ ਬਿਲ ਮਨ ਤਵੱਜੋ ਹੋਵੇ ਤੇ ਆ ਮੈਂ ਆਪਣੇ ਅੰਦਾਜ਼ ਦੇ ਅੰਦਰ ਅੱਲਾਹ ਦੀ ਕੁਦਰਤ ਦੀ ਇੱਕ ਨਿਸ਼ਾਨੀ ਦੇਣਾ ਚਾਹਨਾ ਅੱਲਾਹ ਦੀ ਵਹਦਤ ਦੀ ਆਵਾਜ਼ ਕਿਸ ਅੰਦਾਜ਼ ਚ ਹੋ ਰਿਹਾ ਜੇ ਸਾਡੇ ਸਾਹਮਣੇ ਤੇ ਕੌਮ ਇਬਰਾਹੀਮ ਦੇ ਸਾਹਮਣੇ ਇਹਨਾਂ ਨੇ ਅੱਗ ਜਲਾ ਦਿੱਤੀ ਤੇ ਹਜ਼ਰਤ ਖਲੀਲੁੱਲਾ ਨੇ ਸਲਾਮ ਨੂੰ ਉਠਾਇਆ ਉਠਾ ਕੇ ਅੱਗ ਵੱਲ ਛੱਡ ਦਿੱਤਾ ਮੈਂ ਕਿਹਾ ਪਰਵਰਦਿਗਾਰ ਯਾ ਅੱਲਾ ਇਬਰਾਹੀਮ ਤੇ ਤੇਰਾ ਯਾਰ ਹੈ ਅੱਲਾ ਇਬਰਾਹੀਮ ਤੇ ਤੇਰਾ ਪਿਆਰਾ ਹੈ ਅੱਗ ਵੱਲ ਜਾ ਰਹੇ ਨੇ ਅੱਲਾ ਫਰਮਾਉਂਦੇ ਨੇ ਕੋਈ ਗੱਲ ਨਹੀਂ ਬਾਤਲ ਦਾ ਆਪਣਾ ਜ਼ੋਰ ਲਾ ਲਵੇ ਜਿੱਥੇ ਜਾ ਕੇ ਬਾਤਲ ਦਾ ਜ਼ੋਰ ਖਤਮ ਹੋ ਜਾਂਦਾ ਹੈ ਇਹ ਹਮੇਸ਼ਾ ਤੋਂ ਚੱਲਦਾ ਆ ਰਿਹਾ ਹੈ ਕਿ ਬਾਤਲ ਦੀ ਨਜ਼ਰ ਹਮੇਸ਼ਾ ਆਪਣੀ ਸ਼ੋਹਰਤ ਤੇ ਹੁੰਦੀ ਹੈ ਬਾਤਲ ਦੀ ਨਜ਼ਰ ਹਮੇਸ਼ਾ ਆਪਣੀ ਹੁਕਮਰਾਨੀ ਤੇ ਹੁੰਦੀ ਹੈ ਬਾਤਲ ਦੀ ਨਜ਼ਰ ਹਮੇਸ਼ਾ ਆਪਣੇ ਸਮਾਨ ਤੇ ਹੁੰਦੀ ਹੈ ਤੇ ਜਿਹੜੇ ਅਹਲੇ ਹੱਕ ਹੁੰਦੇ ਨੇ ਉਹਨਾਂ ਕਦੀ ਸਮਾਨ ਵੱਲ ਨਹੀਂ ਤੱਕਿਆ ਜਾਂ ਆਪਣੇ ਈਮਾਨ ਵੱਲ ਤੱਕਿਆ ਹੈ ਤੇ ਯਾ ਰੱਬ ਰਹਿਮਾਨ ਵੱਲ ਤੱਕਿਆ ਹੈ ਮੇਰੇ ਮੁਅੱਜ਼ਜ਼ ਸਾਮੀਨ ਕੈਸਾ ਮਨਜ਼ਰ ਹੋਏਗਾ ਕਿ ਇਹਨਾਂ ਨੇ ਹਜ਼ਰਤ ਖਲੀਲੁੱਲਾ ਦੇ ਸਲਾਮ ਆਪ ਨੂੰ ਉਠਾਇਆ ਉਠਾ ਕੇ ਅੱਗ ਵੱਲ ਕਰ ਦਿੱਤਾ ਤੇ ਆਓ ਫਿਰ ਅੱਲਾ ਦਾ ਕੁਰਾਨ ਦੇਖੋ ਕੁਰਾਨ ਕੀ ਕਹਿੰਦਾ ਹੈ ਫਰਮਾਇਆ ਕੁਲਨਾ ਯਾ حضرت مولانا فضل الرحمان درخواستی صاحب دامت برکاتہ العالیہ قائد جمعیت حضرت مولانا عبد الغفور حیدری صاحب یہ گل میں نہ سارے کی نظر کرنا چاہتا ہوں کیسا نظارہ ہوئے گا کہ جدو جناب والا نبی دے دیوانے مدینے جی کھڑے ہون گے تے سامنے میرے محبوب دا روزہ ہوئے گا اسی اج کر کے ہاتھ بن کے کھڑے ہوواں گے تے تھڈیاں زباناں تے کوئی کہ اب میری نگاہوں میں چچتا نہیں کوئی پوری کرو سبحان اللہ اب میری نگاہوں میں چچتا نہیں کوئی جیسے حضرت مولانا عبداللہ درخواستی رحمت اللہ علیہ ہے میرے لیے یہ نال ہور وڈی سعادت کوئی نہیں کہ میں حضرت دے اس ادارے دے اندر بیٹھ کے تے انہاں دے اس انداز نوں تواڈے سامنے پیش کر رہا کہ سب کہہ دو سبحان اللہ سبحان اللہ ہن آؤ ذرا طالب علم ہے توجہ کیسا منظر ہوئے گا اے کیسا نظارہ ہوئے گا نا اے اشارہ میں اسے تو دینا چاہنا کیونکہ اج دور حاضر دے اندر اے جہاد فقط جمعیت کر رہی ہے کہ باطل حکمراناں دے سامنے کلمہ حق کہنا اے لوکاں نوں دسنا کہ عبادت فقط رب دی کریا کرو اطاعت صرف مصطفیٰ دی کریا کرو صحابہ دے اہل بیت نال پیار کریا کرو تے جدوں ختم نبوت دی واری آ جائے پھر نکل کے میدان چ آ کے نعرہ مار دتا جائے جناب والا کہ نبی آتے رہے آخر میں نبیوں
ਜਦੋਂ ਮੇਰੇ ਮਾਪੋ ਬਰੇ ਸਲਾਤੋ ਸਲਾਮ ਆਪ ਆਪਣੇ ਘਰੋਂ ਬਾਹਰ ਨਿਕਲੇ ਨੇ ਤੇ ਆ ਕੇ ਮੱਕੇ ਦੇ ਇੱਕ ਚੌਂਕੇ 'ਚ ਖਲੋ ਗਏ। ਐ ਮੇਰੇ ਪਰਵਰਦੀਗਾਰ, ਯਾ ਤਾਂ ਮੈਂ ਇਹਨਾਂ ਨਾਲ ਗੱਲ ਕਰਾਂ ਤੇ ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਸ਼ੁਰੂ ਕਰਾਂ? ਅੱਲਾਹ ਤਾਲਾ ਨੇ ਸੋਹਣਿਆ ਉੱਥੋਂ ਹੀ ਸ਼ੁਰੂ ਕਰ ਜਿਹਨੂੰ ਕਹਿੰਦੇ ਨੇ ਪਹਿਲਾ ਨੰਬਰ। ਜਿਹਦਾ ਜਿਹਦਾ ਜਮਾਤ ਨੂੰ ਵਖਣ ਲੱਗਾ ਜਰਾ ਇੱਕ ਹੱਥ ਖੜਾ ਕਰੋ। ਇਹ ਤਾਂ ਸਾਰੇ ਮਾਸ਼ਾਅੱਲਾ ਤਬਲੀਗੀ ਬੈਠੇ ਨੇ, ਤੁਹਾਡੀ ਤਸ਼ਕੀਲ ਨਾ ਕਰਦੇ ਆਓ ਜਰਾ ਗੁਜਰਾਂ ਵਾਲੇ, ਤੁਹਾਡੀ ਤਸ਼ਕੀਲ ਕਰੀਏ, ਮਸਤਾਂ ਦੀ ਤਸ਼ਕੀਲ ਕਰਾਓ, ਅੱਲਾਹ ਨਾ ਕਰੋ। ਤਵੱਜੋ ਹੈ, ਇੱਕ ਵਾਰੀ ਆਖੋ ਸੁਭਾਨ ਅੱਲਾਹ। ਤਵੱਜੋ ਹੁਣ ਤਾਲਬ ਅਮਲ, ਐ ਮੇਰੇ ਪਰਵਰਦੀਗਾਰ, ਯਾ ਅੱਲਾਹ ਮੈਂ ਮੁਹੰਮਦ ਹੁਣ ਕੀ ਕਰਾਂ? ਅੱਲਾਹ ਫਰਮਾਨੇ ਨੇ ਮੇਰਾ ਨਾਮ ਲੈ, ਨਾਮ ਲੈ, ਯਾ ਅੱਲਾਹ ਮੈਂ ਨਾਮ ਲਵਾਂ, ਇਖਤਸਾਰ ਨਾਲ ਅਰਜ਼ ਕਰਨਾ, ਹਜ਼ਰਤ ਸ਼ੇਖ ਕੈਸਾ ਮਦਦਗਰ ਹੋਏਗਾ ਕਿ ਮੇਰੇ ਮਹਬੂਬ ਅਲੈਹ ਸਲਾਤੁ ਵਸਲਾਮ ਆਪ ਨੇ ਅਹਿਲੇ ਮੱਕਾ ਸਭ ਨੂੰ ਬੁਲਾਇਆ ਤੇ ਬੁਲਾ ਕੇ ਨਾਰਾ ਮਾਰ ਦਿੱਤਾ, ਫਰਮਾਇਆ ਯਾ ਕਿਸੇ ਨੇ ਮਜਨੂੰ ਕਹਿ ਦਿੱਤਾ, ਕਿਸੇ ਨੇ ਦੀਵਾਨਾ ਕਹਿ ਦਿੱਤਾ, ਖਾਨ ਪਰਵਾ ਲਿਆ। ਆ ਇਖਤਸਾਰ ਨਾਲ ਮੈਂ ਆਪਣੀ ਗੁਫ਼ਤਗੂ ਸਮੇਟਣ ਦੀ ਕੋਸ਼ਿਸ਼ ਕਰਨਾ, ਜੇ ਤਾਲਬ ਇਲਮ ਤਵੱਜੋ ਹੋਵੇ ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਮੇਰੇ ਮਹਬੂਬ ਅਲੈਹ ਸਲਾਤੁ ਵਸਲਾਮ ਆਪ ਨੇ ਦੇਖਿਆ ਪਰਵਰਦੀਗਾਰ ਮੈਂ ਤੇਰਾ ਨਾਮ ਲਿਆ ਹੈ, ਪਹਿਲਾ ਨੰਬਰ ਪੇਸ਼ ਕੀਤਾ ਹੈ, ਇਹਨਾਂ ਮੈਨੂੰ ਪੱਥਰ ਮਾਰੇ ਨੇ, ਮੈਂ ਤੇਰਾ ਨਾਮ ਲਿਆ ਹੈ, ਮੈਂ ਤੇਰਾ ਨਾਮ ਲਿਆ ਹੈ, ਇਹਨਾਂ ਮੈਨੂੰ ਪੱਥਰ ਮਾਰੇ ਨੇ, ਇਹਨਾਂ ਮੇਰੇ ਰਸਤੇ ਵਿੱਚ ਡੰਡੇ ਵਿਛਾਏ ਨੇ, ਐ ਮੇਰੇ ਪਰਵਰਦੀਗਾਰ ਮੈਂ ਮੁਹੰਮਦ ਹੁਣ ਕੀ ਕਰਾਂ? ਮੈਂ ਆਪਣੀ ਤਕਰੀਰ ਦਾ ਲੁੱਪੇ ਲੁਭਾਵ ਦੇਣਾ ਚਾਹੁੰਦਾ, ਮੈਨੂੰ ਇੰਝ ਲੱਗਦਾ ਅੱਲਾਹ ਫਰਮਾਉਂਦੇ ਨੇ, ਐ ਮੇਰੇ ਮਹਬੂਬ ਇਹਨਾਂ ਡੰਡਿਆਂ ਤੇ ਚੱਲ ਕੇ ਮੇਰੀ ਵਹਦਤ ਦਾ ਤੂੰ ਅੰਦਾਜ਼ ਇਖਤਿਆਰ ਕਰਨਾ, ਮੇਰੀ ਵਹਦਤ ਬਿਆਨ ਕਰਨਾ ਤੇਰਾ ਕੰਮ ਹੈ। ਅੱਜ ਤੇਰੀ ਇਸਤਿਕਾਮਤ ਨੂੰ ਵੇਖ ਕੇ, ਅੱਜ ਤੇਰੇ ਹੌਸਲੇ ਨੂੰ ਵੇਖ ਕੇ, ਤੇਰੇ ਤੋਂ ਆਉਣ ਵਾਲੇ ਬਾਅਦ ਮੈਂ ਪੂਰੀ ਕਾਇਨਾਤ ਲਈ ਤੇਰੇ ਸੰਦਾਜ ਨੂੰ ਸੀਰਤ ਬਣਾ ਕੇ ਰੱਖ ਦਿਆਂਗਾ। ਅੱਜ ਤੂੰ ਕੰਡਿਆਂ ਤੇ ਚੱਲ, ਕੱਲ ਕਾਸ਼ਿਮ ਨਾਲੋਤ ਵੀ ਬਰਦਾਸ਼ਤ ਕਰੇਗਾ। ਅੱਜ ਤੂੰ ਕੰਡਿਆਂ ਤੇ ਚੱਲ, ਕੱਲ ਨੂੰ ਅਨਵਰ ਸ਼ਾਹ ਕਾਸ਼ਮੀਰੀ ਪਾਤਲ ਦੇ ਜ਼ੁਲਮ ਬਰਦਾਸ਼ਤ ਕਰੇਗਾ। ਅੱਜ ਤੂੰ ਸਰਦੀਆਂ ਬਰਦਾਸ਼ਤ ਕਰ, ਕੱਲ ਨੂੰ ਮੌਲਾਨਾ ਅਬਦੁੱਲਾ ਦਰਖਾਸਤੀ ਇਸੇ ਇਸਤਿਕਾਮਤ ਨੂੰ ਲੈ ਕੇ ਚੱਲਣਗੇ। ਨਹੀਂ ਮੇਰੇ ਸੁਣਿਓ, ਇਸਤਿਕਾਮਤ ਦੀ ਧਾਰਾ ਤੇਰਾ ਕੰਮ ਹੈ, ਤੇਰੇ ਸੰਦਾਜ ਨੂੰ ਕਦੀ ਮੁਫਤੀ ਮਹਿਮੂਦ ਜ਼ਿੰਦਾ ਕਰੇਗਾ ਤੇ ਕਦੀ ਫਜ਼ਲ ਰਹਿਮਾਨ ਜ਼ਿੰਦਾ ਕਰੇਗਾ। ਮੇਰੇ ਸੋਹਣਿਆ, ਇੰਜ ਕਰਕੇ ਚੱਲਣਾ ਤੇਰਾ ਕੰਮ ਹੈ ਤੇ ਮੈਂ ਅੱਲਾ ਐਲਾਨ ਕਰਕੇ ਕਹਿ ਦੇਣਾ ਵਾਂ ਕਿ ਕੀ ਮੁਹੰਮਦ ਸੇ ਵਫਾ ਤੂੰ ਨੇ ਤੋ ਹਮ ਇਜਾਜ਼ਤ ਬਾਖਾਨਾ।